ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ ਪਿੰਡ ਜਿਹੜਾ ਕਬੂਲਪੁਰ ਵਿਖੇ ਕਬੱਡੀ ਦਾ ਟੂਰਨਾਮੈਂਟ ਹੋਣ ਜਾ ਰਿਹਾ, ਨੌਰਥ ਇੰਡੀਆ ਫੈਡਰੇਸ਼ਨ ਦੇ ਕੱਪ ਤਾਂ ਹੁਣ ਜ਼ਰੂਰ ਜਾ ਰਿਹਾ ਅਤੇ ਉਹਦੇ ਨਾਲ ਹੀ ਪਿੰਡ ਕਬੂਲਪੁਰ ਦੇ ਵਿੱਚ ਛੋਟੇ ਬੱਚਿਆਂ ਨਾਲ ਜਿਵੇਂ ਕਿ ਤੁਹਾਨੂੰ ਪਤਾ ਕਿ ਸ਼ੋਅ ਮੈਚ ਹੋਣ ਜਾ ਰਿਹਾ, ਅਤੇ ਉਹ ਕਿਹੜੇ ਬੱਚਿਆਂ ਨਾਲ ਸ਼ੋਅ ਮੈਚ ਹੋਣ ਜਾ ਰਿਹਾ ਤੁਹਾਨੂੰ ਮਿਲਾਉਣ ਜਾ ਰਿਹਾ, ਕੀ ਨਾਮ ਜੀ ਤੁਹਾਡਾ? ਪ੍ਰਿੰਸ ਬਾਬਾ। ਤੁਹਾਡਾ ਜੀ? ਮੇਰਾ ਗੁਸ਼ਾਨ ਰਸ਼ਦ। ਬਿਲਕੁਲ ਜੀ, ਛੋਟੇ ਛੋਟੇ ਬੱਚਿਆਂ ਨਾਲ ਜਿਵੇਂ ਕਿ ਇੰਟਰੋਡਕਸ਼ਨ ਹੋ ਚੁੱਕੀ ਆ, ਅਤੇ ਤੁਸੀਂ ਦੱਸੋ ਜਿਹੜਾ ਟੂਰਨਾਮੈਂਟ ਹੋਣ ਜਾ ਰਿਹਾ ਕਿੰਨਾ ਕੁ ਚਾਅ ਆ? ਮੈਨੂੰ ਸਾਨੂੰ ਜੀ ਬਹੁਤ ਚਾਅ ਆਇਆ, ਸਾਡੇ ਵੀ ਜਿੱਦਾਂ ਛੋਟਿਆਂ ਦੇ ਹੋਣੇ ਆ, ਜਿੱਦਾਂ ਸਾਡੇ ਇਹਦੇ ਜਿੱਦਾਂ ਹੋਰ ਜਿੱਦਾਂ ਸਾਡੀ ਟੀਮ ਹੈਗੀ ਆ ਉਹਨਾਂ ਦੀ। ਕਿੱਦਾਂ ਦੀ ਤਿਆਰੀ ਕਰ ਰਹੇ? ਅਸੀਂ ਵੀ ਜੀ ਇੱਥੇ ਖੇਡਦੇ ਹੁੰਦੇ ਹਾਂ ਜਿੱਦਾਂ ਗਰਾਊਂਡ 'ਚ, ਅਸੀਂ ਜਿੱਦਾਂ ਸਵੇਰ ਨੂੰ ਜਿੱਦਾਂ ਜਾਣਾ ਸਾਰਿਆਂ ਨੇ ਸਾਈਕਲੀਆਂ 'ਤੇ, ਅਤੇ ਬਾਅਦ 'ਚ ਇੱਥੇ ਆ ਕੇ ਜਿੱਦਾਂ ਕਬੱਡੀ ਖੇਡਣੀ ਆ। ਪੇਪਰ ਵੀ ਮੇਰੇ ਖਿਆਲ ਨਾਲ ਸਕੂਲਾਂ ਦੇ ਚੱਲ ਰਹੇ, ਪੜ੍ਹਾਈ ਵੀ ਕਰਦੇ ਹੋ ਜਾਂ ਇਕੱਲਾ ਖੇਡਣ ਵੱਲ ਧਿਆਨ? ਜੀ ਸਾਡੇ ਪੇਪਰ ਪੈ ਗਏ, ਪੇਪਰਾਂ 'ਚ ਪਹਿਲਾਂ ਵੀ ਅਸੀਂ ਨਹੀਂ ਖੇਡਦੇ ਸੀਗੇ, ਪੇਪਰਾਂ 'ਚ ਬਾਅਦ ਅਸੀਂ ਖੇਡ। ਅਤੇ ਉਸ ਦਿਨ ਕੀ ਕਹਿਣਾ ਚਾਹੁੰਦੇ ਹਾਂ ਕਿ ਕਬੱਡੀ ਫਾਸਟ ਦੇ ਦਰਸ਼ਕਾਂ ਨੂੰ? ਅਸੀਂ ਕਹਿਣਾ ਚਾਹੁੰਦੇ ਹਾਂ ਵੀ 11 ਤਰੀਕ ਨੂੰ ਸਾਡੇ ਕਬੂਲਪੁਰ ਵਿਖੇ ਮੈਚ ਹੋ ਰਿਹਾ ਹੈ, ਅਤੇ ਸਾਰਿਆਂ ਨੇ ਪਲੀਜ਼ ਆਉਣਾ ਹੈ, ਅਸੀਂ ਤੁਹਾਨੂੰ ਰਿਸਪੈਕਟ ਕਰਦੇ ਹਾਂ, ਅਤੇ ਬਾਅਦ 'ਚੋਂ ਜਿੱਦਾਂ ਜਿਵੇਂ ਕਿ ਛੋਟੇ ਛੋਟੇ ਬੱਚੇ ਵੀ ਤੁਹਾਨੂੰ ਰਿਸਪੈਕਟ ਨਾਲ ਰਿਕੁਐਸਟ ਕਰ ਰਹੇ ਆ ਕਿ ਤੁਸੀਂ ਇਸ ਦਿਨ ਟੂਰਨਾਮੈਂਟ ਪਹੁੰਚਣਾ ਅਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣਾ ਜ਼ਰੂਰ ਜੀ। ਇੱਕ ਤਰੀਕ ਨੋਟ ਕਰ ਲਓ, 11 ਮਾਰਚ ਦਿਨ ਸੋਮਵਾਰ ਪਿੰਡ ਕਬੂਲਪੁਰ ਜਲੰਧਰ।